सत श्री अकाल किसान साथियों जिवें तुहानूं पता है कि भारत सरकार ਵੱਖ-ਵੱਖ ਸੰਦਾਂ ਦੇ ਉੱਪਰ खेती ਨਾਲ ਸੰਬੰਧਿਤ ਸੰਦਾਂ ਦੇ ਉੱਪਰ 40% ਤੋਂ ਲੈ ਕੇ 50% ਤੱਕ ਸਬਸਿਡੀ ਦੇ ਰਹੀ ਹੈ। ਸਮੈਮ ਸਕੀਮ ਅਧੀਨ ਸਬਮਿਸ਼ਨ ਔਨ ਐਗਰੀਕਲਚਰ ਮੈਕਨਾਈਜੇਸ਼ਨ ਇਹ ਸਕੀਮ ਦਾ ਨਾਮ ਹੈ, ਜਿਸ ਤਰ੍ਹਾਂ ਤੁਸੀਂ ਇੱਥੇ ਪੜ੍ਹ ਰਹੇ ਹੋ। ਹੁਣ ਇਸ ਸੰਬੰਧੀ ਕਿਸਾਨਾਂ ਦੇ ਕੁਐਸਚਨਸ ਆ ਰਹੇ ਹੈ ਕਿ ਇਸ ਸਕੀਮ ਦੇ ਵਿੱਚ ਟਰੈਕਟਰ ਦੇ ਉੱਪਰ 50% ਸਬਸਿਡੀ ਮਿਲ ਰਹੀ ਹੈ ਤੇ ਉਹ ਟਰੈਕਟਰ ਅਸੀਂ ਕਿਵੇਂ ਲਈਏ। ਪਹਿਲਾਂ ਤਾਂ ਜੋ ਕਿਸਾਨ ਵੀਰ ਮੇਰੇ ਤੋਂ ਇਹ ਪੁੱਛ ਰਹੇ ਸੀਗੇ ਕਿ ਕੀ ਟਰੈਕਟਰ ਤੇ ਸਬਸਿਡੀ ਹੈ, ਤਾਂ ਉਹਦਾ ਉੱਤਰ ਹੈ ਕਿ ਨਵਾਂ ਟਰੈਕਟਰ ਖਰੀਦਣ ਤੇ ਸਬਸਿਡੀ ਹੈ, ਪਰੰਤੂ ਉਹ ਇਸ ਤਰ੍ਹਾਂ ਨਹੀਂ ਹੈ ਜਿਸ ਤਰ੍ਹਾਂ ਤੁਸੀਂ ਸੋਚ ਰਹੇ ਹੋ। ਆਪਾਂ ਇਹਦੇ ਬਾਰੇ ਗੱਲ ਕਰਦੇ ਹਾਂ ਇਸ ਵੀਡੀਓ ਦੇ ਵਿੱਚ। ਸਭ ਤੋਂ ਪਹਿਲਾਂ ਕੁਲਦੀਪ ਸਿੰਘ ਸ਼ੇਰਗਿੱਲ ਮਰਖਾਈ ਵੱਲੋਂ ਸਾਰੇ ਹੀ ਕਿਸਾਨ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਦੋਸਤੋ, ਜੇ ਸਕੀਮ ਨੂੰ ਤੁਸੀਂ ਸਿੱਧਾ ਦੇਖਦੇ ਹੋ ਤਾਂ ਤੁਹਾਨੂੰ ਇਹ ਲੱਗਦਾ ਹੈ ਕਿ ਟਰੈਕਟਰ 2 ਵੀਲ ਡਰਾਈਵ ਵਾਲਾ ਜਿਹੜਾ 8 ਤੋਂ 20 PTO HP ਵਾਲਾ ਉਹ 'ਤੇ 2 ਲੱਖ ਦੀ ਸਬਸਿਡੀ ਹੈ। SC ST ਸਮਾਲ ਤੇ ਮਾਰਜਨਲ ਫਾਰਮਰ ਔਰਤਾਂ ਤੇ ਸਾਡੀਆਂ ਈਸਟਰਨ ਸਟੇਟਸ ਦੇ ਵਿੱਚ, ਬਾਕੀ ਸਾਰਿਆਂ ਦੇ ਲਈ 1,60,000 ਦੀ ਸਬਸਿਡੀ ਹੈ, ਮਤਲਬ ਕਿ 40% ਦੀ। ਜੇ ਟਰੈਕਟਰ ਤੁਸੀਂ 4 ਵੀਲ ਡਰਾਈਵ ਵਾਲਾ ਲਓਗੇ ਤੇ ਸਬਸਿਡੀ ਵੱਧ ਕੇ 2.25 ਲੱਖ ਹੋ ਜਾਂਦੀ ਹੈ, ਤੇ ਬਾਕੀਆਂ ਦੇ ਲਈ 40% ਵਾਲਿਆਂ ਲਈ 1,80,000 ਹੋ ਜਾਂਦੀ ਹੈ। ਤਾਂ ਇਹ ਤੁਸੀਂ ਇੱਥੇ ਦੇਖ ਸਕਦੇ ਹੋ ਕਿ 2 ਲੱਖ, 2.25 ਲੱਖ, 2.5 ਲੱਖ, 3 ਲੱਖ, 4.25 ਲੱਖ, 5 ਲੱਖ ਰੁਪਏ ਤੱਕ ਦੀ ਸਬਸਿਡੀ ਸਕੀਮ ਦੇ ਵਿੱਚ ਦੱਸੀ ਹੋਈ ਹੈ। ਮੈਂ ਤੁਹਾਨੂੰ ਇੱਥੇ ਦੱਸ ਦੇਣਾ ਚਾਹੁੰਦਾ ਕਿ ਸਕੀਮ ਇਸ ਸਾਲ ਦੀ ਮੈਂ ਤੁਹਾਨੂੰ ਸ਼ੋਅ ਨਹੀਂ ਕਰ ਰਿਹਾ, ਇਹ ਪਿਛਲੇ ਸਾਲ ਦੀ ਹੈ। ਕਿਉਂਕਿ ਪੰਜਾਬ ਸਰਕਾਰ ਨੇ ਹਜੇ ਤੱਕ ਕੋਈ ਡਾਟਾ ਅਪਡੇਟ ਹੀ ਨਹੀਂ ਕੀਤਾ ਇਸ ਸਕੀਮ ਦੇ ਸੰਬੰਧੀ ਆਪਣੇ ਵੈਬਸਾਈਟ ਦੇ ਉੱਪਰ, ਤੇ ਨਾ ਹੀ ਇਸ ਦੇ ਜੋ ਸਰਕਾਰੀ ਅਦਾਰਿਆਂ ਨਾਲ ਬਾਰ-ਬਾਰ ਸੰਪਰਕ ਕਰਨ 'ਤੇ ਕੋਈ ਇਸ ਸੰਬੰਧੀ ਸੂਚਨਾ ਮਿਲੀ ਹੈ। ਤੇ ਇਹ ਜੋ ਸਕੀਮ ਦਾ ਜੋ ਡਾਟਾ ਹੈ ਤੁਹਾਨੂੰ ਮੈਂ ਪਿਛਲੇ ਸਾਲ ਦਾ ਦਿਖਾ ਰਿਹਾ। ਸਕੀਮ ਉਹੀ ਹੈ, ਥੋੜ੍ਹਾ ਬਹੁਤ ਚੇਂਜ ਇਸ ਸਾਲ ਵਿੱਚ ਜ਼ਰੂਰ ਹੋ ਸਕਦਾ ਹੈ। ਤੇ ਟਰੈਕਟਰ 'ਤੇ ਜਿਹੜੀ ਸਬਸਿਡੀ ਤੁਸੀਂ ਲੈਣੀ ਹੈ ਉਹ ਤੁਹਾਨੂੰ ਡਾਇਰੈਕਟਲੀ ਇੱਕ ਟਰੈਕਟਰ ਖਰੀਦਣ 'ਤੇ ਸਬਸਿਡੀ ਨਹੀਂ ਸਰਕਾਰ ਦੇ ਰਹੀ। ਸਰਕਾਰ ਸਬਸਿਡੀ ਗਰੁੱਪ ਦੇ ਵਿੱਚ ਸੰਦ ਖਰੀਦਣ 'ਤੇ ਦੇ ਰਹੀ ਹੈ। ਤੇ ਉਹ ਗਰੁੱਪ ਕਿਹੜੇ ਹੈ ਪਹਿਲਾਂ ਉਹ ਦੇਖ ਲਈਏ। ਹਾਂਜੀ, ਪਹਿਲਾ ਗਰੁੱਪ ਜੇਕਰ ਤੁਸੀਂ ਦੇਖੋਗੇ ਤਾਂ ਪਹਿਲਾ ਗਰੁੱਪ ਹੈਗਾ ਜੀ ਜਿਹਦੇ ਵਿੱਚ 10 ਲੱਖ ਰੁਪਏ ਦੇ ਸੰਦ ਖਰੀਦਣੇ ਹੈ। ਹੁਣ ਜਦੋਂ ਗਰੁੱਪ ਦੀ ਗੱਲ ਕਰਾਂਗੇ ਤਾਂ ਗਰੁੱਪ ਦੇ ਵਿੱਚ ਘੱਟੋ ਘੱਟ 8 ਕਿਸਾਨ ਹੋਣੇ ਚਾਹੀਦੇ ਹੈ, ਤੇ ਗਰੁੱਪ ਦੇ ਵਿੱਚ ਤੁਹਾਨੂੰ 35% ਕੀਮਤ ਦੇ ਜਿਹੜੇ ਸੰਦ ਹੈਗੇ ਆ ਉਹ ਪਰਾਲੀ ਸੰਭਾਲਣ ਵਾਲੇ ਸੰਦ ਖਰੀਦਣੇ ਪੈਣਗੇ। ਇਸ ਚੀਜ਼ ਦਾ ਧਿਆਨ ਰੱਖਿਓ ਜੋ। ਵੱਧ ਤੋਂ ਵੱਧ ਸਬਸਿਡੀ ਜਿਹੜੀ ਹੈਗੀ ਹੈ ਤੁਹਾਨੂੰ 10 ਲੱਖ ਦੇ ਗਰੁੱਪ ਦੇ ਵਿੱਚ 40%, ਤੇ 40% ਵੀ ਵੱਧ ਤੋਂ ਵੱਧ 4 ਲੱਖ ਮਿਲੇਗੀ। 4 ਲੱਖ ਤੋਂ ਉੱਪਰ ਸਬਸਿਡੀ ਇਹਦੇ ਵਿੱਚ ਨਹੀਂ ਹੈਗੀ। ਜੇ 10 ਲੱਖ ਦਾ ਗਰੁੱਪ ਬਣਾਉਣੇ ਆ ਤਾਂ ਤੁਸੀਂ ਇਹਦੇ ਵਿੱਚ ਟਰੈਕਟਰ ਨਹੀਂ ਖਰੀਦ ਸਕਦੇ। 10 ਲੱਖ ਦੇ ਗਰੁੱਪ ਦੇ ਵਿੱਚ ਟਰੈਕਟਰ ਨਹੀਂ ਹੈਗਾ। ਦੂਸਰਾ ਗਰੁੱਪ ਹੈਗਾ ਕਿ 25 ਲੱਖ ਰੁਪਏ ਦਾ, ਜਿਹਦੇ ਵਿੱਚ ਤੁਸੀਂ 25 ਲੱਖ ਦੇ ਸੰਦ ਖਰੀਦਣੇ ਹੈ, ਤੇ ਤੁਹਾਨੂੰ ਵੱਧ ਤੋਂ ਵੱਧ ਸਬਸਿਡੀ ਇਸ ਦੇ ਵਿੱਚ 10 ਲੱਖ ਰੁਪਏ ਦੀ ਮਿਲ ਸਕਦੀ ਹੈ। ਤੇ ਇਸ ਦੇ ਵਿੱਚ ਤੁਸੀਂ ਇੱਕ ਟਰੈਕਟਰ ਖਰੀਦ ਸਕਦੇ ਹੋ, ਤੇ ਟਰੈਕਟਰ 'ਤੇ ਆਲਮੋਸਟ ਤੁਹਾਨੂੰ 2 ਲੱਖ ਰੁਪਏ ਦੀ ਕੀਮਤ ਤੋਂ ਸਬਸਿਡੀ ਮਿਲੇਗੀ। ਤਾਂ ਮੇਰੇ ਖਿਆਲ 'ਚ ਜਿਹੜੀਆਂ ਵੀਡੀਓ ਤੁਹਾਨੂੰ ਘੁੰਮ ਰਹੀਆਂ ਕਿ ਟਰੈਕਟਰ ਲੈ ਲਓ ਨਵਾਂ ਜੀ 50% ਸਬਸਿਡੀ, ਤੇ ਉਹ ਫੇਕ ਹੈ। ਸੱਚਾਈ ਇਹ ਹੈ ਜੋ ਮੈਂ ਤੁਹਾਨੂੰ ਦੱਸ ਰਿਹਾ। ਜੇਕਰ ਤੁਸੀਂ 40 ਲੱਖ ਦਾ ਗਰੁੱਪ ਬਣਾਉਣੇ ਹੋ ਜਾਂ 40 ਲੱਖ ਤੋਂ ਉੱਪਰ ਦਾ ਗਰੁੱਪ ਬਣਾਉਣੇ ਹੋ, ਤਾਂ ਹੁਣ ਤੱਕ ਦੀ ਜਾਣਕਾਰੀ ਦੇ ਅਨੁਸਾਰ, ਕਿਉਂਕਿ 1-2 ਦਿਨ ਦੇ ਵਿੱਚ ਪੰਜਾਬ ਸਰਕਾਰ ਆਪਣੇ ਗਾਈਡਲਾਈਨਸ ਇਸ਼ੂ ਕਰੇਗੀ, ਉਸ ਹਿਸਾਬ ਨਾਲ ਤੁਹਾਨੂੰ ਅਪਡੇਟ ਕਰ ਦਿੱਤਾ ਜਾਊਗਾ। ਅੱਜ ਤਰੀਕ ਹੈਗੀ ਹੈ 18 ਦਸੰਬਰ 2019। ਤਰੀਕ ਇਸ ਲਈ ਬੋਲ ਰਿਹਾ ਕਿਉਂਕਿ ਕੋਈ ਕਨਫਿਊਜ਼ ਨਾ ਹੋਵੇ ਇਸ ਤੋਂ ਬਾਅਦ ਵਾਲੀ ਵੀਡੀਓ ਜਦੋਂ ਮੈਂ ਅਪਲੋਡ ਕਰਾਂਗਾ। ਤਾਂ ਇਹਦੇ ਵਿੱਚ 40 ਲੱਖ ਵਾਲੇ ਦੇ ਵਿੱਚ ਵੱਧ ਤੋਂ ਵੱਧ 16 ਲੱਖ ਸਬਸਿਡੀ ਹੈ। 60 ਲੱਖ ਦਾ ਗਰੁੱਪ ਬਣਾਉਣ 'ਤੇ 24 ਲੱਖ ਰੁਪਇਆ ਸਬਸਿਡੀ ਹੈ। ਤੇ ਜੇਕਰ ਤੁਸੀਂ 40 ਲੱਖ ਦੇ ਜਾਂ 60 ਲੱਖ ਦੇ ਸੰਦ ਖਰੀਦਦੇ ਹੋ
ਤਾਂ ਇਹਦੇ ਵਿੱਚ ਤੁਸੀਂ 2 ਨਵੇਂ ਟਰੈਕਟਰ ਖਰੀਦ ਸਕਦੇ ਹੋ। 2 ਟਰੈਕਟਰ ਖਰੀਦ ਸਕਦੇ ਹੋ, ਪਰੰਤੂ ਇਹਦੇ ਨਾਲ ਇੱਕ ਸ਼ਰਤ ਹੋਰ ਲਗਾ ਦਿੱਤੀ ਗਈ ਹੈ ਕਿ ਤੁਹਾਨੂੰ ਬੈਂਕ ਤੋਂ ਲੋਨ ਲੈਣਾ ਪਊਗਾ। ਬੈਂਕ ਤੋਂ ਲੋਨ ਲੈਣਾ ਪਊਗਾ ਤੇ ਬੈਕ ਐਂਡਡ ਸਬਸਿਡੀ ਹੈ ਇਹ। ਬੈਕ ਐਂਡਡ ਸਬਸਿਡੀ ਦਾ ਮਤਲਬ ਕੀ ਹੈ ਕਿ ਤੁਸੀਂ ਬੈਂਕ ਤੋਂ ਕਰਜ਼ਾ ਲੈ ਲਿਆ, 4 ਸਾਲ ਦੇ ਵਿੱਚ ਤੁਸੀਂ ਬੈਂਕ ਦੀਆਂ ਸਾਰੀਆਂ ਕਿਸ਼ਤਾਂ ਉਤਾਰੋਗੇ ਤੇ ਉਸ ਤੋਂ ਬਾਅਦ ਦੇ ਵਿੱਚ ਜਿਹੜੀ ਸਬਸਿਡੀ ਹੈਗੀ ਹੈ ਉਹ ਬੈਂਕ ਦੇ ਖਾਤੇ ਦੇ ਵਿੱਚ ਐਡਜਸਟ ਹੋ ਜਾਏਗੀ। ਮਤਲਬ ਕਿ ਜਦੋਂ ਤੁਸੀਂ ਸਬਸਿਡੀ ਦੇ ਬਰਾਬਰ ਦੀ ਅਮਾਊਂਟ ਦੇ ਪੈਸੇ ਤੁਹਾਡੇ ਬੈਂਕ ਦੇ ਦੇਣ ਯੋਗ ਰਹਿ ਗਏ, ਉਸ ਸਮੇਂ ਬੈਂਕ ਤੁਹਾਨੂੰ ਫੱਕ ਦਾ ਸਰਟੀਫਿਕੇਟ ਦੇ ਦੂਗੀ ਤੇ ਤੁਹਾਡੀ ਉਹ ਸਬਸਿਡੀ ਰੱਖ ਲੂਗੀ। ਜਾਂ ਇਹ ਕਹਿ ਲਓ ਕਿ ਤੁਸੀਂ 60 ਲੱਖ ਦਾ ਲੋਨ ਲਿਆ, ਜਦੋਂ ਤੁਹਾਡਾ ਬੈਂਕ ਨੂੰ ਦੇਣ ਯੋਗ ਪੈਸਾ 24 ਲੱਖ ਰੁਪਈਆ ਰਹਿ ਗਿਆ ਤਾਂ ਉਸ ਸਮੇਂ ਬੈਂਕ ਇਸ ਪੈਸੇ ਨੂੰ ਸਬਸਿਡੀ ਵਾਲੇ ਨੂੰ ਉਹ 'ਚ ਐਡਜਸਟ ਕਰ ਲਏਗੀ ਤੇ ਤੁਹਾਨੂੰ ਫੱਕ ਦਾ ਸਰਟੀਫਿਕੇਟ ਦੇ ਦੇਗੀ। ਇਸੇ ਤਰੀਕੇ ਨਾਲ ਇਸ ਸਕੀਮ ਦੇ ਵਿੱਚ ਕੁਝ ਗਰੁੱਪ ਹੋਰ ਵੀ ਹੈ, ਜਿਸ ਤਰ੍ਹਾਂ 1 ਕਰੋੜ ਦਾ ਗਰੁੱਪ ਤੁਸੀਂ ਬਣਾ ਸਕਦੇ ਹੋ। 1 ਕਰੋੜ ਰੁਪਈਆ ਜਿਹੜਾ ਹੈਗਾ ਉਹਦੇ ਵਿੱਚ ਵੀ ਤੁਹਾਨੂੰ 2 ਟਰੈਕਟਰ ਮਿਲ ਰਹੇ ਹੈ ਤੇ ਵੱਧ ਤੋਂ ਵੱਧ ਸਬਸਿਡੀ ਹੈਗੀ ਹੈ ਤੇ 40 ਲੱਖ ਰੁਪਈਆ। ਇਸ ਤੋਂ ਬਿਨਾਂ 1.5 ਕਰੋੜ, 2 ਕਰੋੜ, 2.5 ਕਰੋੜ ਦੀ ਮਸ਼ੀਨਰੀ ਖਰੀਦਣ ਵਾਲੇ ਗਰੁੱਪ ਵੀ ਬਣ ਸਕਦੇ ਹੈ। ਪਰੰਤੂ ਜੋ ਪੰਜਾਬ ਸਰਕਾਰ ਨੇ ਐਡਵਰਟਾਈਜ਼ਮੈਂਟ ਦਿੱਤੀ ਸੀ ਅਖਬਾਰ ਦੇ ਵਿੱਚ, ਉਹਦੇ ਵਿੱਚ ਕੇਵਲ 1 ਕਰੋੜ ਤੱਕ ਦੇ ਗਰੁੱਪ ਦੀ ਗੱਲ ਕੀਤੀ ਗਈ ਸੀਗੀ। ਤਾਂ ਮੈਂ 1 ਕਰੋੜ ਤੱਕ ਦੀ ਗੱਲ ਕਰਾਂਗਾ ਤਾਂ 1 ਕਰੋੜ ਦਾ ਗਰੁੱਪ ਵੀ ਜਿਹੜੇ ਫਾਰਮਰ ਬਣਾਉਣਗੇ ਉਸ ਦੇ ਵਿੱਚ ਵੀ ਤੁਹਾਨੂੰ ਬੈਂਕ ਤੋਂ ਲੋਨ ਲੈਣਾ ਪਊਗਾ ਤੇ ਜੋ ਸਬਸਿਡੀ ਆਉਣੀ ਹੈ ਬੈਕ ਐਂਡਡ ਸਬਸਿਡੀ ਆਉਣੀ ਹੈ। ਇਹ ਨਹੀਂ ਹੈ ਕਿ ਸਬਸਿਡੀ ਤੁਹਾਨੂੰ ਪਹਿਲਾਂ ਕੱਟ ਕੇ ਦਿੱਤੀ ਜਾਊਗੀ। ਜਿਸ ਤਰੀਕੇ ਦੇ ਨਾਲ ਇੱਥੇ ਇੱਕ ਮਾਡਲ ਪ੍ਰੋਜੈਕਟ ਬਣਾ ਕੇ ਦਿਖਾਇਆ ਗਿਆ ਹੈ, ਮਾਡਲ ਪ੍ਰੋਜੈਕਟ ਦੇ ਵਿੱਚ ਇੱਕ ਕਿਸਾਨ ਸੁਪਰ SMS ਖਰੀਦਦਾ ਹੈ ਜਿਹਦੇ ਉੱਤੇ ਉਹਨੂੰ 40% ਸਬਸਿਡੀ ਮਿਲਦੀ ਹੈ 45,000 ਰੁਪਈਆ। ਹੈਪੀ ਸੀਡਰ 10 ਟਾਈਨ ਵਾਲਾ ਖਰੀਦਦਾ 1,60,000 ਦਾ, ਜਿਹਦੇ ਉੱਪਰ 60,500 ਰੁਪਈਆ ਸਬਸਿਡੀ ਮਿਲਦੀ ਹੈ। ਪੈਡੀ ਸਟਰਾ ਚੌਪਰ 1 ਖਰੀਦਦਾ ਜਿਹਤੇ 1,12,000 ਦੀ ਸਬਸਿਡੀ ਮਿਲਦੀ ਹੈ। ਮਲਚਰ ਖਰੀਦਦਾ ਜਿਹਤੇ 62,700 ਦੀ ਸਬਸਿਡੀ ਮਿਲਦੀ ਹੈ। ਇੱਥੇ ਜਿਹੜਾ ਹੈਗਾ ਰਿਵਰਸੀਬਲ MB ਪਲੋ ਖਰੀਦਦਾ ਇੱਕ ਜਿਹਦੇ ਤੇ 1,43,200 ਦੀ ਸਬਸਿਡੀ ਮਿਲੇਗੀ। ਰੋਟਰੀ ਸਲੈਸ਼ਰ ਜੋ 2 ਖਰੀਦਦਾ ਜਿਹਦੇ ਤੇ 36,000 ਦੀ ਸਬਸਿਡੀ ਮਿਲਦੀ ਹੈ। 2 ਟਰੈਕਟਰ ਖਰੀਦਦਾ ਕਿਸਾਨ, 2 ਟਰੈਕਟਰ ਦੇ ਉੱਪਰ 4,80,000 ਦੀ ਸਬਸਿਡੀ ਕਿਸਾਨ ਨੂੰ ਦਿੱਤੀ ਗਈ ਹੈ। ਤੇ 1 ਲੈਜ਼ਰ ਲੈਵਲਰ ਖਰੀਦਦਾ ਹੈ। ਲੈਜ਼ਰ ਲੈਵਲਰ ਖਰੀਦਣ ਦੇ ਉੱਪਰ ਵੀ 1,60,000 ਰੁਪਏ ਦੀ ਸਬਸਿਡੀ ਹੈ। ਰੀਪਰ ਕਮ ਬਾਈਂਡਰ ਖਰੀਦਦਾ ਉਹ ਤੇ 1,40,000 ਦੀ ਸਬਸਿਡੀ ਹੈ। ਜੇਕਰ ਇਸ ਦੇ ਨਾਲ ਮਿੰਨੀ ਰਾਈਸ ਮਿਲ ਉਹ ਵਿੱਚ ਪਾਉਂਦਾ ਹੈ, ਤੁਸੀਂ ਆਪਣੇ ਹਿਸਾਬ ਦੇ ਨਾਲ ਕੋਈ ਚੀਜ਼ਾਂ ਐਡ ਕਰ ਸਕਦੇ ਹੋ। ਇਹ ਤੇ ਇੱਕ ਮਾਡਲ ਪ੍ਰੋਜੈਕਟ ਦਿਖਾਇਆ ਗਿਆ ਜਿਹਦੇ ਤੇ 2 ਲੱਖ ਦੀ ਸਬਸਿਡੀ ਹੈ। ਮਿੰਨੀ ਦਾਲ ਮਿਲ 1,25,000 ਦੀ ਹੈ ਤਾਂ ਕਿਸਾਨ 41,25,000 ਰੁਪਈਆ ਜਿਹੜਾ ਹੈਗਾ ਕਿਸਾਨ ਦੀ ਕੀਮਤ ਲੱਗਦੀ ਪਈ ਹੈ। 15,64,000 ਜਿਹੜਾ ਹੈਗਾ ਇਹਦੇ ਤੇ ਟੋਟਲ ਸਬਸਿਡੀ ਆ ਰਹੀ ਹੈ। ਤਾਂ ਇਹ ਸੀਗਾ ਇੱਕ ਮਾਡਲ ਪ੍ਰੋਜੈਕਟ। ਤੇ ਦੋਸਤੋ ਮੈਂ ਫੇਰ ਕਹਿਣਾ ਹੈ ਕਿ ਜੇਕਰ ਤੁਸੀਂ ਗਰੁੱਪ ਬਣਾ ਕੇ ਸਬਸਿਡੀ ਲੈਂਦੇ ਹੋ ਤਾਂ ਗਰੁੱਪ ਦੇ ਵਿੱਚ ਤੁਹਾਨੂੰ ਕੇਵਲ ਤੇ ਕੇਵਲ 40% ਸਬਸਿਡੀ ਮਿਲਣੀ ਹੈ। 10 ਲੱਖ ਦੇ ਗਰੁੱਪ ਦੇ ਵਿੱਚ ਟਰੈਕਟਰ ਨਹੀਂ ਖਰੀਦ ਸਕਦੇ। 25 ਲੱਖ ਦੇ ਵਿੱਚ 1 ਖਰੀਦ ਸਕਦੇ ਹੋ। 40, 60 ਤੇ 1 ਕਰੋੜ ਵਾਲੇ ਦੇ ਵਿੱਚ ਤੁਸੀਂ 2 ਟਰੈਕਟਰ ਖਰੀਦ ਸਕਦੇ ਹੋ। ਜਿਹੜਾ ਤੁਹਾਡੇ ਵੱਡੇ ਗਰੁੱਪ ਬਣਨੇ ਹੈ ਉਹਦੇ ਵਿੱਚ ਤੁਹਾਨੂੰ ਬੈਂਕ ਤੋਂ ਕਰਜ਼ਾ ਲੈਣਾ ਪਏਗਾ, ਬੈਕ ਐਂਡਡ ਸਬਸਿਡੀ ਮਿਲੇਗੀ। ਹਰ ਇੱਕ ਗਰੁੱਪ ਦੇ ਵਿੱਚ ਤੁਹਾਨੂੰ 35% ਜਿਹੜਾ ਪੈਸਾ ਹੈਗਾ ਉਹ ਤੁਹਾਨੂੰ ਪਰਾਲੀ ਸੰਭਾਲਣ ਵਾਲੇ ਸੰਦਾਂ 'ਤੇ ਖਰਚਣਾ ਪੈਣਾ ਹੈ ਤੇ ਬਾਕੀ ਪੈਸੇ ਦੇ ਨਾਲ ਤੁਸੀਂ ਬਾਕੀ ਸੰਦ ਖਰੀਦ ਸਕਦੇ ਹੋ। ਲੈਜ਼ਰ ਲੈਵਲਰ ਕਿਰਾਇਆ ਜਿਹੜਾ ਹੈਗਾ ਉਹ ਵੀ ਇਸ ਦੇ ਵਿੱਚ ਤੁਸੀਂ ਸ਼ਾਮਲ ਕਰਕੇ ਖਰੀਦ ਸਕਦੇ ਹੋ। ਮੇਰੇ ਖਿਆਲ ਦੇ ਉੱਪਰ ਕਿ ਜਿਹੜਾ ਸੋਸ਼ਲ ਮੀਡੀਆ ਦੇ ਉੱਪਰ ਜ਼ਿਆਦਾ ਗੁੰਮਰਾਹਕੁਨ ਆ ਰਿਹਾ ਕਿ ਟਰੈਕਟਰ ਖਰੀਦ ਸਕਦੇ ਹੋ, ਉਹ ਗਲਤ ਹੈ। ਟਰੈਕਟਰ ਗਰੁੱਪ ਦੇ ਵਿੱਚ ਹੀ ਮਿਲੇਗਾ। ਤਾਂ ਮੇਰੇ ਖਿਆਲ 'ਚ ਨਹੀਂ ਹੈਗਾ ਕਿ ਇਹ ਕੋਈ
ਚੰਗੀ ਗੱਲ ਹੋਏਗੀ ਕਿ ਇੱਕ ਕਿਸਾਨ ਜਿਹੜਾ ਹੈਗਾ ਇੱਕ ਟਰੈਕਟਰ ਖਰੀਦਣ ਦੇ ਲਈ 25 ਲੱਖ ਰੁਪਏ ਦਾ ਕਰਜ਼ਾ ਚੱਕੇ ਅਤੇ ਜਿਹੜੇ ਉਸ ਨੂੰ ਜ਼ਰੂਰਤਮੰਦ ਨਹੀਂ ਹੈਗੇ ਸੰਦ ਉਹ ਖਰੀਦੇ, ਕਿਉਂਕਿ ਇਹਦਾ ਮਕਸਦ ਹੈਗਾ ਕਸਟਮ ਹਾਇਰਿੰਗ ਸੈਂਟਰ ਖੋਲ੍ਹਣਾ। ਤੁਸੀਂ ਇੱਕ ਜਗ੍ਹਾ ਸੰਦ ਲਿਆ ਕੇ ਰੱਖੇ, ਜਿਹਨੇ ਕਿਰਾਏ 'ਤੇ ਦੇਣ ਦਾ ਕੰਮ ਚਲਾਉਣਾ ਉਹ ਇਹਦੇ 'ਚ ਲੈ ਸਕਦਾ। ਬਾਕੀ ਜੋ ਸਬਸਿਡੀ ਹੈ ਉਹ ਤੁਹਾਨੂੰ ਇਸ ਸਕੀਮ ਦੇ ਦੱਸ ਦਿੱਤੀ ਹੈ। ਬਾਕੀ ਡਿਟੇਲ ਜਿਵੇਂ ਹੀ ਪੰਜਾਬ ਸਰਕਾਰ ਆਪਣੀ ਵੈਬਸਾਈਟ ਦੇ ਉੱਪਰ ਅਪਡੇਟ ਕਰਦੀ ਹੈ ਜਾਂ ਖੇਤੀਬਾੜੀ ਵਿਭਾਗ ਕੋਲ ਕੋਈ ਸਰਕੂਲਰ ਆਉਂਦੇ ਆ, ਤਾਂ ਉਸ ਤੋਂ ਬਾਅਦ ਦੇ ਵਿੱਚ ਆਪਾਂ ਨਵੀਂ ਅਪਡੇਟ ਕੀ ਹੋਏਗੀ ਉਹਦੇ 'ਤੇ ਚਰਚਾ ਕਰਾਂਗੇ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ।